ਗੁਰੂ ਰੂਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾ ਪਾਈ ਵੀਰ ਸਿੰਘ ਜੀ ਦੀ ਇੱਕ ਅਮੋਲਕ ਰਚਨਾ ਹੈ ਜਿਸ ਦਾ ਸਿਰਲੇਖ ਹੈ ਜ਼ੈਨਾ ਦਾ ਵਿਰਲਾਪ ਆ ਉਸ ਦਾ ਅਗਲਾ ਭਾਗ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ ਅੰਕ ਦੂਸਰਾ ਰਾਜ ਭਵਨ ਸਰਹੰਦ ਗੁਪਤ مشਵਰੇ ਦਾ ਦਲਾਨ ਆਏ ਕਾਜ਼ੀ ਮੁੱਲਾ ਤੇ ਹੋਰ ਉਮਰਾ ਮੁੱਲਾ ਜ਼ਹੀਰਉਦੀਨ ਸੁਣ ਲੈਣੀ ਮੇਰੀ ਬਾਤ ਮੂਮਨ ਸਬਦੀਨ ਦੇ ਪਿਆਰਿਓ ਜੋ ਕੁਝ ਬੀਤੀ ਹੈ ਰਾਤ ਮਹਿਲਾਂ ਵਿੱਚ ਨਵਾਬ ਦੇ ਸੁਣ ਲਓ Hindu ਸੀਗੀ ਜੋ ਨਾਰ ਫੜ ਕੇ ਵਰੀ ਨਵਾਬ ਨੇ ਸੀਗ ਜੋ ਹੋਈ ਦਿਨੋਂ ਹੈ ਬਾਰ ਰਾਤੀ ਰਹੀ ਲੜਦੀ ਤੇ ਝਗੜਦੀ ਛੇਕੜ ਲੀਤਾ ਮਨਾਏ ਲੀਤਾ ਬਚਨ ਨਵਾਬ ਤੋਂ ਉਸਨੇ ਹੁਣ ਨਾ ਦੇਉ ਸਜ਼ਾਏ ਬੱਚੇ ਫੜੇ ਜੋ ਅਸਾਂ ਹਿੰਦ ਦੇ ਨਿਹਤੇ ਜਾਵਣਗੇ ਬਾਲ ਸਲਾਮਤ ਘਰੀ ਭਰਦੇ ਆ ਚੋਕੜੀ ਵੱਡੇ ਹੋਣਗੇ ਲਾਲ ਤਕੜੇ ਪਿਤਾ ਵਾਂਗੂ ਸੂਰ ਮੇਂ ਦੇਸਣ ਜੜਾਂ ਤੋਂ ਉਖੇੜ ਛਾਈ ਅਸਾਡੀ ਉਹ ਜੇ ਬਚ ਰਹੇ ਔਖੇ ਹੋਣਗੇ ਭੇੜ ਜੰਗਾ ਮਦਾਨਾਂ ਦੇ हे ਸਜਣੋ ਮੁਗਲੀ ਹੋਵੇਗੀ ਦੂਰ ਦੁਖ ਭੋਗ ਸਣ ਬੱਚੇ ਸਭ ਸਾੜੜੇ ਭਰਾਵੋ ਕਰ ਲਓ ਸ਼ੂਰ ਮਾਰੋ ਕਟੋ ਸੂਲਾਏ ਫੁੱਟੀਆਂ ਕਾਜ਼ੀ ਰੁਕਨਉਦੀਨ ਸੱਚੀ ਸੁੰਦਰ ਹੈ ਬਾਤ ਤੇਰੀ ਅਕਲ ਦੇ ਹਾਂ ਮਹਿਵਾਰ ਨੇ ਡੂੰਗੀ ਪਾਇਆ ਝਾਤ ਬੇਗਮ ਤੇ ਬੇਗੇ ਦੇ ਤੂੰ ਪਰਦੇ ਹਾਂ ਸਾਰੇ ਕਰ ਲਓ ਵਿਚਾਰ ਆਵੇਗਾ ਹੁਣ ਨਵਾਬ ਇਸੇ ਜਗ੍ਹਾ ਸਾਰੇ ਕਰਿਓ ਪੁਕਾਰ ਮਾਰੋ ਇਨਾ ਬੱਚਿਆਂ ਡਾਡੇ ਦੀਵਾਨ ਸੋਚਾ ਨੰਦ ਸੋਹਣੀ ਸੋਚੀ ਹੈ ਸੋਚ ਤੋੜੋ ਕਲੀ ਜੋ ਫਲੀ ਨਾ ਬਣੇ ਇੱਚੋ ਕੋਸ਼ਿਸ਼ ਹੈ ਪੋਜ ਬਣਦਾ ਨਹੀਂ ਕੁਝ ਵੀ ਕੀਤਿਆਂ ਹੋ ਕੇ ਜਿਸਨੇ ਫਕੀਰ ਪਾਏ ਵਖਤ ਸ਼ਾਇਆ ਰਾਜੇ ਹੋ ਕੇ ਪੁੱਤ ਇਹ ਅਮੀਰ ਕਟ ਸੁਣ ਤੁਹਾਨੂੰ ਨਾ ਕਿਉਂ ਦੇਸ਼ ਤੋਂ ਯਾ ਤਾਂ ਮੰਨਣ ਰਸੂਲ ਕਾਬੂ ਆਏ ਛੱਡਣੇ ਪਾਪ ਹੈ ਬੂਟਾ ਉਗਦਾ ਨਿਰਮੂਲ ਸੋਖਾ ਹੈ ਕਰਨਾ ਵੱਧੇ ਪੁੱਟਣ ਅਮੀਰ ਰਫੀਉਦੀਨ ਸਾਰੇ ਤੁਹਾਡੇ ਹਾਂ ਨਾਲ ਪੱਟੀ ਪੜਾਵਾਂਗੇ ਇਹ ਨਵਾਬ ਨੂੰ ਮੰਤਰ ਦੇਵਾਂਗੇ ਜਾਲ ਫੂਕਿਆ ਜੋ ਹੈ ਉਸ ਬੁਰੀ ਨਾਰ ਨੇ ਰਾਤੀ ਜਾਵੇਗਾ ਤਾਂ ਹੀ ਬਲ ਕਤਲ ਪਹਿਲੇ ਜੇ ਹੋਣਗੇ ਫਿਰ ਕੀ ਚਲੇਗਾ DAO ਨਾਰੀ ਨਿਕਾਰੀ ਦਾ ਜੀ ਨਵਾਬ ਤੇ ਨਵਾਬ ਮਲੇਰ ਕੋਟੜਾ ਏਕ ਆਕਰ ਲਿਆ ਵਿਚਾਕ ਮਤਾਇਆ ਮਤਾ ਹੈ ਤੁਸਾਂ ਪਾਪ ਦਾ ਦਿਲ ਨੇ ਕੀਤੀ ਨਾ ਠਾਕ ਰਬੋਂ ਨਿਉ ਤੁਸੀਂ ਭੋਲੇ ਹੋ ਹੈ ਨਾ ਵੀਰਾਂ ਦਾ ਕੰਮ ਬੱਚੇ ਤੇ ਤੀਵਿਆਂ ਨੂੰ ਮਾਰਨਾ ਖਾਵੋ ਕੋਈ ਸ਼ਰਮ 마ਸੂਮਾਂ ਤੇ ਹੱਥ ਕਤਲ ਦੇ ਚੱਕਣੋ ਹਾਮੀ ਪਰਸਾਨਾ ਹਾਏ ਦੇਸਾਂ ਦੁਹਾਈ ਬਾਹਾਂ ਚੱਕ ਕੇ ਨਾਰਾ ਦੇਸਾਂ ਮੈਂ ਵਾਏ ਓੜਾਂਗਾ ਹਟਕਾਂਗਾ ਮੈਂ ਰੋਕਸ ਚੋਬਦਾਰ ਆ ਗਿਆ ਜੁਗ ਜੁਗ ਹੋਵੇ ਇਹ ਰਾਜ ਮੋਗਲਾਂ ਦਾ ਦੁਨੀਆ ਤੇ ਡੰਕਾ ਬਜੇ ਚੁੱਲੇ ਸ਼ਾਹੀ ਦਾ ਸਾਜ ਆਏ ਹੈ ਮਹਿਲੋਂ ਸ੍ਰੀ ਨਵਾਬ ਜੀ ਆਇਆ ਨਵਾਬ ਸਾਰਿਆਂ ਉੱਠ ਕੇ ਅਦਬ ਕੀਤਾ ਸਾਰੇ ਦਰਬਾਰੀ ਮੁਜਰਾ ਹੋਵੇ ਆਦਾਬ ਜੁਗ ਜੁਗ ਜੀਓ ਰਾਜ ਨੂੰ ਮਾਣ ਦੇ ਕੁਰਨਿਸ਼ ਹੋਵੇ ਆਦਾਬ ਸੂਰਜ ਤਰ੍ਹਾਂ ਤੇਜ ਵਾਦੇ ਰਹੇ ਨਵਾਬ ਕੈਸਾ ਓਖਾ ਹੈ ਰਾਜ ਖਲਕਤ ਖੁਦਾ ਵਾਲੀ ਨੂੰ ਸਾਂਭਣਾ ਨਿਆਂ ਤੇ ਰਿਆਸਤ ਮિજાਜ ਰਹਿ ਕੇ ਅਦਲ ਤੋਲਣਾ ਤਕੜੀ ਕਾਰ ਨਾਜ਼ਕ ਹੈ ਠੀਕ ਖੁਸ਼ੀ ਤੇ ਸੁਖੀ ਰੱਖਣਾ ਦੇਸ਼ ਨੂੰ ਅੱਲਾ ਹੋਵੇ ਰਫੀਕ ਨਿਭ ਜਏ ਤਦਕਾਰ ਉਸ ਦੀ ਵਜ਼ੀਰ وافر عقلاں ਦੇ تاج ਲਾਇਕ ਹੋ ਹਰ ਇਲਮ ਹੈ नाथ ਜੀ ਸੋਣਾ ਕਰਦੇ ਹੋ ਰਾਜ ਤੋਰਾ ਤੁਸੀਂ ਤੋੜਦੇ ਸੋਹਣ ਹਕਮ ਅਤੇ دیندار ਜੜਾਂ ਕਾਫਰਾਂ ਖਿੱਚ ਕੇ ਪੁੱਟਦੇ ਸਿਰ ਤੇ ਹਾਂ ਚਾਰ ਯਾਰ ਸ਼ਰੈ ਪੁਝਾਵਨ ਸਦਾ ਆਪ ਤੋਂ ਸਾਰੇ ਤਨ ਤੋਂ ਤਨ ਸ਼ਹਿਰੀਆ ਸ਼ਹਿਰੀ ਆਰਤੋਂ ਭਾਵ ਹੈ ਪਾਦਸ਼ਾ ਤਨ ਤੂੰ ਤਨ ਸ਼ਹਿਰੀਆ ਤੇਰਾ ਸਦਾ ਰਾਜ ਹੋ ਦੇਸ਼ ਤੇ ਮਾਤੋਂ ਮਾਹੀ ਵਿਚਾਲ ਮਾਤੋਂ ਭਾਵ ਹੈ ਚੰਦ ਮਾਹੀ ਤੋਂ ਭਾਵੇ ਮੱਛੀ ਜਿਸ ਉਤੇ ਧਰਤੀ ਖੜੀ ਮੰਦੇ ਹਨ ਭਾਵ ਧਰਤੀ ਤੋਂ ਅਸਮਾਨ ਤੱਕ ਮਾਤੋਂ ਮਾਹੀ ਵਿਚਾਲ ਤੇਰਾ ਰਹੇ ਦਬਦਬਾ ਫੈਲਿਆ ਨਵਾਬ ਇਹ ਹੈ ਗੁਪਤੀ ਸਥਾਨ ਗੁਪਤੀ ਇਕੱਠੇ ਅਸੀਂ ਹੋ ਰਹੇ ਚੁਣਵੇਂ ਗਿਣਵੇਂ ਪ੍ਰਧਾਨ ਸਦਾ ਅਸੀਂ ਸੋਚਣੇ ਸੋਚ ਨੂੰ ਉਹ ਕੁੜ ਕੇ ਰਿਆ ਹੈ ਆਣ ਕੱਢੋ ਕੋਈ ਢੋਲ ਜੋਠਲੀਏ ਲੈਣੀ ਬੱਚਿਆਂ ਦੀ ਜਾਨ ਦੁਨੀਆ ਨੂੰ ਚੰਗੀ ਨਹੀਂ ਪਾਸਦੀ ਮੁੱਲਾ ਕਹਿੰਦੇ ਹੈਗੇ ਉਹ ਖੂਬ ਦਿਲ ਆਪ ਦਾ ਰਹਿਮ ਹੈ ਵਾਲੜਾ ਵੈਰੀ ਕਰਕੇ ਮਗਲੂਬ ਕਰਦੇ ਤਰਸ ਨੇਕ ਜੀ ਵਾਲੜੇ पर ए रहमां कार डाडी ही नाजक है हे शाह जी कर पुठड़ी है मार कुवेले कुथावे दया की तड़ी काजी मेरी एहो है राय शाहानु ही रहम है सोजदा पर ना करिए कुथाएं शाही इने डोबिया बहुतियाँ मुफ्ती सच है सच है हे शाह ਕਰੀਏ ਰਹਿਮ ਨ ਜਗਾ ਖੋਟੜੀ ਸੁਣ ਲੈ ਕਬਲੁਲ ਇਜ਼ਾ ਕਤਲੁਲ ਮੂਜ਼ੀ ਹੈ ਸ਼ਰਅ ਆਖਦੀ ਕਤਲੁਲ ਮੂਜ਼ੀ ਤੋਂ ਪਾਉ ਹੈ ਬੁਰੇ ਤੋਂ ਦੁੱਖ ਚਲਣ ਤੋਂ ਪਹਿਲਾਂ ਉਸ ਨੂੰ ਮਾਰ ਦੇ ਸੁਣ ਲੈ ਕਬਲੁਲ ਇਜ਼ਾ ਕਤਲੁਲ ਮੂਜ਼ੀ ਹੈ ਸ਼ਰਅ ਆਖਦੀ ਸੱਪਾਂ ਵਿਚੂਆਂ ਤੇ ਸ਼ੇਰ ਇਹਨਾਂ ਨੂੰ ਮਾਰੀਏ ਜੀ ਜਮਦੇ ਆ ਕਰਨੀ ਸ਼ਾਹਾਨਾ ਦੇਰ ਉਗਦੀਆਂ ਸੂਲਾਂ ਨੂੰ ਹੀ ਲਪਣਾ ਨਵਾਬ ਸੁਚਾਨੰਦ ਜੀ ਦੀਵਾਨ ਦਸੋ ਤੁਸੀਂ رائے ਕੀ ਆਖਦੇ ਹਿੰਦੂ ਤੁਸੀਂ ਹੋ ਸੁਜਾਨ ਛੱਕੇ ਬਿਨਾ ਸੱਚ ਸੱਚ ਆਖਣ ਸੁਚਾਨੰਦ ਮੇਰੀ ਇਹੋ ਹੀ رائے ਕਾਜ਼ੀ ਤੇ ਮੁਫਤੀ ਨੇ ਜੋ ਹੈ ਕਿਆ دیਵਾ ਉੱਚੀ ਸੁਣਾਏ ਚਾਹ ਮੈਂ ਹਿੰਦੂ ਹਾਂ ਉੱਚ ਖਤਰੀ ਸ਼ਰਾ ਮੇਰਾ ਨਾ ਕਾਮ ਨਿਆਏ ਦੀ ਹਾਂ ਗਲ ਮੈਂ ਆਖਦਾ ਵੈਰੀ ਮਾਰੀ ਏ ਠਾਮ ਦੇਈ ਨਾ ਜਾਵਨ ਜਦੋਂ ਦਾ ਫਬੇ ਵੋਟੀ ਧੀਆਂ ਤੇ ਪੁੱਤ ਵੈਰੀ ਦੇ ਮਾਰੀਏ ਜਾਂ ਦਾ ਲਗੇ ਫਿਰ ਵੈਰੀ ਕੁਸੂਤ ਜੈਸਾ ਗੁਰੂ ਲਬਿਆ ਆਪ ਨੂੰ ਪੁੱਤਾਂ ਤਿਸਦਿਆਂ ਤੇ ਰਹਿਮ ਕਰਨਾ ਨਹੀਂ ਨੀਤੀ ਹੈ ਦੱਸਦੀ ਤਾਂ ਤੇ ਖਾਓ ਨਾ ਸਹਿਮ ਛੇਤੀ ਕਰੋ ਕਾਰੇ ਸੋਣੀ ਮਲੇਰ ਕੋਟਲਾ ਸੁਨ ਸ਼ਾਹਾ ਨੇਕ ਨਾਮ ਨੇਕੀ ਦੇਈ ਰਬ ਲੈ ਨੇਕੀਆਂ ਕਰੀਏ ਉਹ ਹੀ ਕਾਮ ਨੇਕੀ ਜਿਨਾ ਕਾਰਣੇ ਜਗ ਰਹੇ ਕਈਏ ਬੁਰੀ ਉਹ ਨਾ ਰਾਤ ਦਿਨ ਦੇਖ ਕੇ ਚਮਕਦਾ ਸੁਹਿਣਾ ਦਿਨ ਬੁਰਾ ਨੇਕ ਰਾਤ ਇਹ ਵੀ ਨਾ ਕਹੋ ਦੇਖ ਕੇ ਤਾਰੜੇ ਪਾਉ ਸੂਰਜ ਨੂੰ ਝਾਤ ਜਿਸ ਬਣਾਇਆ ਦਿਨੇ ਰਾਤ ਨੂੰ ਦਿਨ ਤੋਂ ਉਲਟੀ ਹੈ ਰਾਤ ਦੋਹਾਂ ਦੇ ਵਿੱਚ ਫਰਕ ਹੈ ਬਹੁਤ ਹੀ ਪਰ ਇਹ ਦੋਵੇਂ ਹੈ ਪੁੱਤ ਸੂਰਜ ਦੇ ਜਾਏ ਦੋਏ ਜਾਣੀਏ ਦੇਖੋ ਸੂਰਜ ਦਾ ਬੁੱਤ ਸੂਰਜ ਹੋਵੇ ਚਾਨਣਾ ਚਾਨਣਾ Hindu ਅਤੇ Musalman ਉਲਟੇ ਇਹ ਦੋਨੋਂ ਟਰਨ ਆਪ ਤੋਂ ਬਖਸ਼ੀ ਦੋਹਾਂ ਨੂੰ ਜਾਨ ਅੱਲਾ ਇੱਕੋ ਸੋਹਣੇ ਚਾਨਣੇ ਦੇਖੀ ਚਾਨਣ ਦਾ ਪੁੰਜ ਕਰ ਜੋ ਰਜ਼ਾ ਉਸ ਨੂੰ ਭਾਉਂਦੀ ਮਾਰ ਕਰਨਾ ਜੋ ਸੁੰਝ ਉਸ ਦੇ ਬਨਾਏ ਨੂੰ ਇਹ ਪਾਪ ਹੈ ਭਾਵੇਂ ਅੱਲਾ ਨੂੰ ਕੋ ਕਿਹੜੇ ਸਮੇਂ ਥੋ ਇਹ ਨਾ ਪਵੇ ਸਭ ਦੀ ਨਿਮਦੀ ਹੈ ਧੋਣ ਆਖਣ ਨਹੀਂ ਗੈਬ ਦਾ ਹੈ ਪਤਾ ਸਕੇ ਕੋਈ ਨਾ ਪੜ ਤਣ ਜੋਰਿਆ ਪਰਦਾ ਹੈ ਗੈਬ ਦਾ ਦਿੱਤਾ ਕਿਸ ਨੇ ਉਗਾੜ ਕੁਦਰਤ ਤੇ ਕਾਦਰ ਦਾ ਜੋ ਭੇਤ ਹੈ ਪੰਛੀ ਅੰਡੇ ਦੀ ਓਟ ਕੀ ਕਰ ਸਕੇ ਜਾਣ ਹੈ ਜਗ ਨੂੰ ਬਿਨਾ ਖੰਭਾ ਕੋਈ ਬੋਟ ਅਸਮਾਨ ਦੇ ਹਾਲ ਕਿੰਜ ਕਹਿ ਸਕੇ ਅੰਕੁਰ ਬੀਜਾਂ ਵਿਚਾਲ ਅੰਕੁਰ ਤੋਂ ਭਾਵ ਹੈ ਬੀਜ ਦਾ ਉਹ ਹਿੱਸਾ ਜੋ ਪੁੰਗਰਦਾ ਹੈ ਅੰਕੁਰ ਬੀਜਾਂ ਵਿਚਾਲ ਮੋਜਾਂ ਲਵੇ ਕੁਦਰਤੀ ਕੀ ਕਰਾਂ ਕੀ ਕੁਰ ਸਾਡਾ ਹੈ ਹਾਲ ਜਾਣੀਏ ਕੀ ਗੈਬ ਦੇ ਵਿੱਚ ਹੈ ਕੀ ਕੁਰ ਆਖੀਏ ਸਾਫ਼ ਕਰਨਾ ਕਤਲ ਰੱਬ ਨੂੰ ਭਾਉਂਦਾ ਕੀ ਕੁਰ ਮਾਰੀਏ ਲਾਫ ਲਾਫ ਤੋਂ ਪਾਉ ਹੈ ਗੱਪ ਕੀ ਕੁਰ ਮਾਰੀਏ ਲਾਫ ਅੱਲਾ ਦੇ ਜੀ ਦੀ ਜੋ ਨਾ ਦੇਖਿਆ ਹਿੰਦੂ ਮਾਰਨ ਹੈ ਪੁਨ ਅੱਲਾ ਕਿਸੇ ਤਾਈਂ ਨਾ ਆਖਿਆ ਢਿੰਗੋ ਜ਼ੋਰੀ ਕੁਸਨ ਆਖੇ ਕੋਈ ਜਿਸ ਦਾ ਜੋ ਜੀ ਕਰੇ ਐਪੁਰ ਦੇਹੀ ਦੇ ਵਿੱਚ ਨਿੱਕੀ ਜਈ ਰੱਬ ਦੀ ਲਾਟ ਹੈ ਉਸ ਨੂੰ ਚਾਨਣ ਨੂੰ ਖਿੱਚ ਦੱਸੋ ਕਿ ਉਹ ਰਸਤਾ ਕੀ ਆਖਦੀ ਕਰਨਾ ਕਿਸੇ ਦਾ ਬਿਨਾ ਦੱਸੇ ਨਾ ਹੈ ਅੰਦਰਲੀ ਜੋਤ ਉਹ ਫਿਰ 마ਸੂਮਾ ਦਾ ਦਾ ਕਰਨਾ ਕਦੋਂ ਬੋਲਦੀ ਆਵਾਜ਼ ਉਹ ਤੁਹਾਡੇ ਆਪਣੇ ਜੇ ਬਾਲ ਹਿੰਦੂ ਕੋਈ ਪਕੜ ਕੇ ਲੈ ਜਾਏ ਹੋਵੇ ਤਦ ਕੀ ਹਵਾਲ ਦਸੋ ਦਿਲਾਂ ਦਾ ਤੁਸੀਂ ਆਪਣੇ ਕਰ ਲੋ ਚੇਤੇ ਉਹ ਬਾਤ ਬੀਤਿਆਂ ਜਿਨੂੰ ਸਾਲ ਨਾ ਬੀਤੇਆ ਹੋਈ ਤਦੋਂ ਵਾਰਦਾਤ ਇਸ ਤੋਂ ਭਿਆਨਕ ਅਤੇ ਕਹਿਰ ਦੀ ਰਾਜਾ ਨਾਹਰ ਜੋ ਦੀਨ ਇਹ ਨਾਹਰ ਖਾਮਲਰੀਆ ਕੋਈ ਹੋਰ ਸੀ ਰਾਜਾ ਨਾਹਰ ਜੋ ਦੀਨ ਦੀਵਾਨਾ ਲੜਾਕਾ ਅਮ ਗਿਆ ਮਾਰਿਆ ਸਿੱਖਾਂ ਫੜ ਉਸ ਦੇ ਲੀਨ ਡੋਲੇ ਤੇ ਬੱਚੇ ਮੱਚੇ ਜੰਗ ਆ ਲੈ ਗਏ ਸਤਗੁਰ ਦੇ ਪਾਸ ਜਾ ਕੇ ਕਿਆ ਹੁਕਮ ਹੋ ਸੋ ਕਰੇ ਕੈਸੀ ਨੀਅਤ ਸੀ ਰਾਸ ਬਹਾਦਰ ਗੁਰੂ ਜੀ ਦੀ ਹਾਂ ਸੋ ਸੁਣੋ ਕਹਿੰਦੇ ਆਦਰ ਦੇ ਨਾਲ ਰੱਖੋ ਸੱਤਰ ਬੇਗਮਾਂ ਦੇ ਤੁਸੀਂ ਰਾਖੀ ਕਰੋ ਜਾਨ ਮਾਲ ਸਲਾਮਤ ਪੁਚਾਓ ਇਹਨਾਂ ਨੂੰ ਘਰੀਂ ਰੋਣਾ ਪਾਵੇ ਨਾ ਬਾਲ ਅਥਰੂ ਕਰੇ ਨਾਰ ਦੀ ਨਾ ਕੋਈ ਮਾਲਕ ਆਪਣੇ ਦਾ ਵਾਕ ਸਿੱਖਾਂ ਸਿਰੇ ਆਪਣੇ ਰੱਖਿਆ ਆਏ ਇਥੇ ਬੇਬਾਕ ਡੱਲੇ ਤੇ ਬਾਲਕ ਪੋਚਾ ਹੋ ਗਏ ਖਾਤਰ ਕੀਤੀ ਵਧੀਕ ਕਰ ਨਾ ਸਕੇ ਦੋਸਤੇ ਸਾਖ ਵੀ ਵਾਲ ਵਿੰਗਾ ਤਹਿਕੀਕ ਤਹਿਕੀਕ ਤੋਂ ਪਾਉ ਹੈ ਨਿਸ਼ਚੈ ਜ਼ਰੂਰ ਵਾਲ ਵਿੰਗਾ ਤਹਿਕੀਕ ਹੋਇਆ ਨਾ ਬਾਲਾਂ ਤੇ ਬੇਗਮਾਂ ਉਂਝੇ ਕਰਨਾ ਹੈ ਜੋ ਕੀਤਾ ਜਿਵੇਂ ਉਸਨੇ ਪਿਆਰਿਓ ਦੋਵੇਂ ਬਾਲਾਂ ਨਾ ਸੋਗ ਅਸਮਤ ਕਰੋ ਮਾਤਾ ਜੀ ਬਿਰਦ ਦੀ ਕੀਤਾ ਭਾਰੀ ਮੈਂ ਜੰਗ ਇਸੇ ਗੁਰੂ ਨਾਲ ਫਿਰ ਤਿਆਰ ਹਾਂ ਇਹ ਪੁਰਖਾਂ ਦੀ ਏ ਸੰਗ ਉਠਾਵਾਂ ਮਾਸੂਮਾਂ ਤੇ ਮੈਂ ਹੱਥ ਏ ਦੇਵਣ ਆਗਿਆ ਨਾ ਮੂਲ ਮਾਰਨ ਦੀ ਦੁੱਧ ਪੀਂਦਿਆਂ ਬੱਚਿਆਂ ਮੇਰਾ ਰੱਬ ਤੇ ਰਸੂਲ ਐਸੇ ਗੁਨਾਹਾਂ ਤੋਂ ਹੰਬਰਜ ਦੇ ਨਾ ਸ਼ੁਜਾਤ ਦਾ ਕੰਮ ਐ ਹਾਂ ਜਾਣਦਾ ਗੱਲ ਏ ਸੂਰਮਾ ਮੈਂ ਤਾਂ ਪਰਸਾਂ ਏ ਦਮ ਮਾਸੂਮਾਂ ਨੂੰ ਮਾਰਨ ਨਾ ਇਸਲਾਮ ਹੈ ਸ਼ਹਾਬੁਦੀਨ ਫਿਕਾ ਸ਼ਰਅ ਤੋਂ ਅਣਜਾਣ ਸਿਪਾਈ ਤੂੰ ਜਾਣੇ ਹੈ ਕਿ ਦੀਨ ਮਾਰੇ ਨਾਗਾ ਨੂੰ ਸਿਆਣ ਬੱਚੇ ਰੱਖੇ ਪਿਆਰ ਕੇ ਉਸ ਦੇ बोले शरा खिलाफ दस कोटले विगड़ियों की कुरे सूफी हो गयो साफ के काफर वेदांति कितों हो गय क्यों करें पखों पात चेला गुरु दा किते बन गया दस दे दिल दी तू बात दुश्मन दे कातों डरे कासन नवाब देवो मुंह लगाम संबल शहाबो जरा बोलना ये है मखफी मुकाम यानी गुपत था ਮਖਵੀ ਸਲਾਹ ਕਰ ਮਖਵੀ ਯਾਨੀ ਗੁਪਤ ਸਲਾਹ ਕਰ ਅਸੀਂ ਹਾਂ ਰਹੇ ਗਾਜ਼ੀ ਸ਼ਰਅ ਉਲਟੀ ਜੋ ਬਾਤ ਹੋਣੀ ਅਸੰਭਵ ਅਹੇ ਨਵਾਬ ਜੀ ਸਭ ਦਲੀਲਾਂ ਨਾ maat ਜੋ ਕੁਛ ਕੇ ਉਲਮਾ ਹਣ ਆਖਦੇ ਹਿੰਦੂ ਹੋਵੇ ਜੇ ਨਾਰ ਉਸਦੀ ਕਿਸੇ مومਨੇ ਦੇ ਕਰੇ ਦਈਏ ਗਰਦਨ ਤੋਂ ਮਾਰ ਹੋੜੇ ਸ਼ਰਅ ਹੁਕਮ ਜੇ ਮੰਨਣੋ ਹੋਵੇ ਆਪਣਾ ਜੇ ਪੂਤ ਮੋੜੇ ਸ਼ਰਤੋਂ ਤਾਂ ਦੇ ਮਾਰੀਏ ਰੱਖਣ ਸ਼ਾਨ ਨਾਲ ਸੂਤ ਦੂਜੀ ਜ਼ਰੂਰੀ ਹੈ ਇਹ ਗੱਲ ਵੀ ਨਵਾਬ ਆਪਣੇ ਦਿਲ ਵਿੱਚ ਖੁੱਲ ਗਿਆ ਮਹਿਲਾਂ ਦਾ ਭੇਦ ਨਿਕਲ ਗਈ ਗੱਲ ਹੈ ਪਰਦੇੋਂ ਗੋਲੀ ਕੋਈ ਸੁਚੇਤ ਸੁਣਦੀ ਰਹੀ ਰਾਤ ਦੀ ਵਾਰਤਾ ਦਸੀ ਇਹਨਾਂ ਦੇ ਪਾਸ ਮੇਰੀ ਤੇ بیگم ਦੀ ਗਲਬਾਤ ਜੋ ਆਪਣੀ ਇੱਜ਼ਤ ਦੀ ਰਾਸ ਓਖੀ ਹੋਈ ਹੁਣ ਹੈ ਸੰਭਾਲਣੀ ਝੂਠ ਵੋਟੀ ਦੇ ਨਾਲ ਬੋਲਣ ਰਵਾ ਸਾਰੇ ਹਨ ਆਖਦੇ ਇਹ ਨਾ ਮੂਲੋਂ ਕੋਚਾਲ ਟਾਲਾਂਗੇ ਪੰਜੀ ਅਸੀਂ ਨਾਰ ਨੂੰ ਭਾਵੇਂ ਪਿਆਰੀ ਹੈ ਨਾਰ ਮੰਨੇਗੀ ਗੁਸੇ ਗਿੱਲੇ ਝਾਕੇ ਆਖਿਰ ਜਿੱਤੇਗਾ ਪਿਆਰ ਰੁਸੀ ਹੋਈ ਨਾਰ ਨੂੰ ਮੇਰੜਾ ਨਵਾਬ ਪ੍ਰਗਟ ਬੋਲੇ ਬਾਕੀ ਦੇ ਯਾਰ ਮੁਸਾਹਿਬ ਵਜ਼ੀਰ ਤੇ ਮੀਰੋ ਸਭੀ ਸਾਰੇ ਜਾਣੇ ਦੇਵੋ ਨਾ ਬਾਹਰ ਆਏ ਸ਼ਿਕਾਰਾਂ ਨੂੰ ਹੱਥੋਂ ਪਰੇ ਨਵਾਬ ਸਭਨਾ ਮਾਰੋ ਸਲਾਹਾ ਇੱਕ ਆਵਾਜ਼ ਸਭ ਮਾਰਨਾ ਆਖ ਦੇ ਮੈਂ ਵੀ ਕਰਦਾ ਨਾ ਨਾ ਹਾਂ ਮੰਨਣ ਜੇ ਨਾ ਦੀਨ ਵਿੱਚ ਆਉਣਾ ਚਲੋ ਚਲਿਏ ਦਰਬਾਰ ਮਜਲਿਸ ਹੈ ਆਮਾ ਜਿੱਥੇ ਲਗਣੀ ਕਰੀਏ ਇਹੋਈ ਕਾਰ ਮਿਲਣਾ ਗੁਪਤ ਇਸ ਥਾਂ ਦਾ ਰਹੇ ਮਲੇਰ ਕੋਟਲਾ ਮੇਰੀ ਮੂਲ ਉਹਨਾਂ ਨਾਲ ਰਾਏ ਰਲੇ ਨਵਾਬ ਜੀ ਆਪ ਦੇ ਕਰਸਾਂ ਹਾਲੋਂ ਮੈਂ ਹਾਲ ਮਜਲਿਸ ਵੀ ਆਮਾ ਦੇ ਵਿੱਚ ਨਾ ਟਲਾਂ ਹੋਵੇ ਕੈਸਾ ਹਵਾਲ ਸੱਚੋ ਮੈਂ ਸੱਚ ਉਸ ਥਾਂ ਕੂਕ ਸਾਂ ਮਾਰੇ ਜਾਵਣ ਨਾ ਬਾਲ ਦੁਹਾਈ ਦਿਆਂਗਾ ਮੈਂ ਇਹੋ ਹੀ ਇਹੋ ਨਵਾਬ ਕਰਿਓ ਕਰਨੀ ਜੋ ਕਾਰ ਲੱਗੇ ਤੁਹਾਨੂੰ ਭਲੀ ਕੋਟਲੇ ਬਾਲਕ ਹੋਸਨ ਪਰਹਾਰ ਮੰਨਣ ਨਾ ਜੇ ਦੀਨ ਵਿੱਚ ਆਉਣ ਇਥੋਂ ਦਰਬਾਰ ਗਏ ਸਾਬਜ਼ਾਦਿਆਂ ਨਾਲ ਬਹਿਸ ਹੋਈ ਕਾਜ਼ੀਆਂ ਆਦਿਕ ਫਤਵੇ ਦਿੱਤੇ ਮਲੇਰ ਕੋਟਲੇ ਨਾ ਮਾਰਨ ਦੀ ਦਵਾਈ ਦਿੱਤੀ ਉਹ ਨਾ ਮੰਨੇ ਛੇਕੜ ਸ਼ਹੀਦ ਕੀਤੇ ਗਏ ਉਸ ਸੰਗਦਿਲ ਨਵਾਬ ਦਾ ਦਿਲ ਵੀ ਬਾਲਕਾਂ ਦੇ ਆਖਰੀ ਖੇਦ ਦੇਖ ਕੇ ਉਦਾਸ ਹੋ ਗਿਆ ਅਰ ਟੁੱਟੇ ਦਿਲ ਮਹਿਲੀ ਗਿਆ ਅੱਗੇ ਬੇਗਮ ਰੋ ਰਹੀ ਸੀ ਜਿਸ ਨواب ਜੀ ਨੂੰ ਅੱਗੇ ਪੜ੍ਹ ਕੇ ਸਰਵਣ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ